ਤੁਸੀਂ ਚੁੰਬਕੀ ਕੰਕਾਲ ਬਣਾ ਕੇ ਨਚਾ ਸਕਦੇ ਹੋ। ਇਸ ਲਈ ਤੁਹਾਨੂੰ ਚਾਹੀਦੇ ਹਨ ਪੀਵੀਸੀ ਪਾਈਪ, ਸਾਈਕਲ ਦੇ ਕਲਚ, ਚੁੰਬਕ ਆਦਿ। ਇੱਕ ਪੀਵੀਸੀ ਪਾਈਪ ਵਿੱਚ ਦੋ ਤੀਲੀਆਂ ਲਗਾਓ, ਇੱਕ ਕਾਲਾ ਹਲਕਾ ਚੁੰਬਕ ਲੈ ਕੇ ਧਾਗੇ ਨਾਲ ਬੰਨ ਕੇ ਹੇਠਲੀ ਤੀਲੀ ਨਾਲ ਬੰਨੋ। ਉੱਪਰਲੀ ਤੀਲੀ ਤੇ ਇੱਕ ਤਾਕਤਵਰ ਚੁੰਬਕ ਹੈ, ਇਸ ਨਾਲ ਨੀਚੇ ਵਾਲਾ ਚੁੰਬਕ ਉਸ ਵੱਲ ਆਕਰਸ਼ਿਤ ਹੁੰਦਾ ਹੈ ਤੇ ਡੋਰੀ ਤਲੀ ਰਹਿੰਦੀ ਹੈ। ਇਸ ਵਿੱਚ ਇੰਨੀ ਕੁ ਵਿੱਥ ਰਹੇਗੀ ਕਿ ਪੈਨ ਵਿੱਚੋਂ ਗੁਜ਼ਰ ਸਕੇਗਾ ਤੇ ਕੁਝ ਵੀ ਨਹੀਂ ਹੋਏਗਾ। ਇਸ ਇੱਕ ਹਲਕਾ ਕੰਕਾਲ ਸਟ੍ਰਾ ਦੇ ਨਾਲ ਬਣਾ ਕੇ ਲਟਕਾ ਸਕਦੇ ਹੋ, ਜਿਸ ਦੇ ਨਾਲ ਛੋਟਾ ਚੁੰਬਕ ਉਤਾਂਹ ਵੱਲ ਕੁਝ ਖਾਲੀ ਥਾਂ ਹੈ, ਜਿਸ ਨੂੰ ਡੰਡੀ ਦੀ ਮਦਦ ਨਾਲ ਜਾਣ ਸਕਦੇ ਹੋ ਕਿ ਵੱਡੇ ਚੁੰਬਕ ਵੱਲ ਆਕਰਸ਼ਿਤ ਹੋ ਕੇ ਕੰਕਾਲ ਨੂੰ ਹਿਲਾਏਗਾ। ਇਹ ਕੰਕਾਲ ਲਟਕਦਾ ਰਹੇਗਾ, ਨੱਚਦਾ ਰਹੇਗਾ, ਡਰਾਉਣਾ ਲੱਗੇਗਾ ਤੇ ਬਹੁਤ ਮਜ਼ੇਦਾਰ ਹੋਵੇਗਾ।